ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਫੌਜੀ ਵੀਰਾਂ ਦੀ ਗੱਲ ਕਰਨ ਜਾ ਰਹੇ ਹਾਂ ਜੋ ਦਿਨ ਪਰ ਰਾਤ ਦੇਸ਼ ਦੀ ਰਾਖੀ ਕਰਦੇ ਆ। ਕਹਿੰਦਾ ਪੜ੍ਹਾਈ ਦੱਬ ਲਈ, ਗਰੀਬੀ ਦਾਅਵਿਆਂ ਨੇ, ਨੌਕਰੀ ਲੱਭੀ ਨਹੀਂ ਕਿਤੇ ਮੌਜ ਵਾਲੀ। 12 ਪੜ੍ਹ ਕੇ ਸਕੂਲੇ ਪਿੰਡ ਵਿੱਚੋਂ ਸਿੱਧੀ ਦੇਖੀ ਸੀ ਭਰਤੀ ਫੌਜ ਵਾਲੀ। ਰਿਕੁਆਇਰਮੈਂਟਾਂ ਪੂਰੀਆਂ ਕੀਤੀਆਂ ਸਰੀਰ ਪੱਖੋਂ, ਗੱਲ ਦਲੇਰੀ ਦੀ ਸਾਰੇ ਜਾਣਦੇ ਨੇ, ਬੰਦੇ ਮਿਲਦੇ ਇੱਥੇ ਜੱਫ ਲਾਉਣੇ, ਗੱਭਰੂ ਸੁੱਖ ਨਾਲ ਸਾਰੀ ਹਾਣਦੇ ਨੇ। ਆਸਾ ਪਾਸਾ ਤੱਕ ਦੇ ਇਲ ਵਾਂਗੂ ਨਿਸ਼ਾਨੇ ਬੰਨ ਕੇ ਖੜੇ ਆ ਸਰਹੱਦੇ ਉੱਤੇ। ਮਿੰਟ ਦਾ ਵਸਾ ਨਹੀਂ ਇੱਥੇ ਜ਼ਿੰਦਗੀ ਦਾ, ਬਾਕੀ ਰੱਖੀ ਦਾ ਭਰੋਸਾ ਰੱਬ ਉੱਤੇ। ਹੱਥ ਮਾਰੇ ਨਹੀਂ ਬਹੁਤਿਆਂ ਲੈਪਟਾਪਾਂ, ਉਂਗਲਾਂ ਨੱਚਦੀਆਂ ਰਫਲ ਦੇ ਘੋੜਿਆਂ ਤੇ, ਗੋਲੀ ਨਿਕਲੀ ਵੈਰੀ ਦੀ ਹਿੱਕ ਪਾੜੇ, ਫਿਰ ਮੁੜਦੀ ਨਹੀਂ ਕਿਸੇ ਦੇ ਮੋੜਿਆਂ ਤੇ। ਗਰਦੁੜਦੀ 5 ਫੁੱਟ ਦੇ ਘੇਰੇ ਵਿੱਚੋਂ ਸਲੂਟ ਮਾਰਦਿਆਂ ਧਰਤੀ ਵੀ ਕਾਂਬੇ ਉੱਠੇ, ਠੱਡੇ ਲਾਏ ਆ ਵਿੱਚ ਗਲੇਸ਼ੀਅਰਾਂ ਦੇ, ਵਿਗਾੜ ਸਕੇ ਨਾ ਵਿਗਾੜਨ ਵਾਲੇ ਵੀ ਹੰਭੇ ਉੱਠੇ। ਸਿਖਰ ਦੁਪਹਿਰੇ ਦੀਵਾਲੀ ਬਣਾ ਦਿੰਦੇ ਆ, ਜੇ ਸਾਹਮਣਾ ਹੋ ਜੇ ਕਿਤੇ ਵੈਰੀਆਂ ਦਾ, ਚਰਚਾ ਕਰੇ ਪੇਜ ਫਰੰਟ ਵਾਲਾ ਕਿ ਨਿਊਜ਼ ਪੇਪਰ ਮੈਗਜ਼ੀਨ ਡੈਰੀਆਂ ਦਾ। ਮਸ਼ੂਕ ਪੱਕੀ ਸਾਡੀ ਮੇਡਨ ਰਸ਼ੀਆ ਦੀ, 5 ਕਿਲੋ ਇਹ ਪੂਰਾ ਭਾਰ ਇਹਦਾ, ਟੀਨ ਦਾ ਛੱਤ ਪਾੜ ਕੇ ਲੰਘ ਜਾਂਦੀ, ਸਿਰ ਕੱਜ ਕੇ ਨਹੀਂ ਰੁਕਦਾ ਵਾਰ ਇਹਦਾ। AK-47 ਦੇ ਨਾਮ ਨਾਲ ਜਾਣੀ ਜਾਂਦੀ, ਰੱਖੀਏ 30 ਰਾਊਂਡ ਦਾ ਮੈਗਜ਼ੀਨ ਭਰ ਕੇ, ਪਹਿਲ ਕੀਤੀ ਨੀ ਦੂਜ ਛੱਡੀ ਨੀ, ਦੁਸ਼ਮਣ ਠੋਕਿਆ ਘਰਾਂ ਦੇ ਵਿੱਚ ਵੜ ਕੇ, ਬੀਅਰ ਬਾਰ ਦੇ ਪੈਗ ਜਿੰਨਾ ਸਰੂਰ ਦਿੰਦੀ, LMG ਨੂੰ ਮੋਰਚੇ ਚ ਫਿੱਟ ਕੀਤਾ, ਪੋਜੀਸ਼ਨ ਲੈਂਦੇ ਆ ਨਾੜਾਂ ਚ ਖੂਨ ਖੌਲੇ, ਜਿਵੇਂ ਰੋਇਲ ਸਟੈਗ ਨੇ ਹੋਵੇ ਹਿੱਟ ਕੀਤਾ, ਲੀਡਰ ਲੈਂਦੇ ਆ ਸਵਾਦ ਕੁਰਸੀਆਂ ਦਾ, ਕੋਈ ਵਿਰਲਾ ਹੀ ਹੁੰਦਾ ਦੇਸ਼ ਨੂੰ ਚਾਹੁਣ ਵਾਲਾ, ਆਖਿਰ ਬਲੇਡ ਤਾਂ ਆਰਮੀ ਚੱਕਦੀ ਆ ਬਰਨਾਲੇ ਵਾਲਿਆ, ਇਸ ਮੁਲਕ ਨੂੰ ਯਾਦ ਕਰਾਉਣ ਵਾਲਾ, ਇਸ ਦੇਸ਼ ਨੂੰ ਯਾਦ ਕਰਵਾਉਣ ਵਾਲਾ।